ਇਟਾਰਜਨ ਹੈਗਾ ਜੀ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਚੱਬੇਵਾਲ ਦੇ ਕੋਲ ਵੀਡੀਓ ਸ਼ੂਟ ਕਰਦੇ ਸੀ ਉਹ ਕਿੱਦਾਂ ਬਾਬੇ ਕਿੱਦਾਂ ਭਾਜੀ ਕਿੱਦਾਂ ਹਾਲ ਉਹ ਮੈਂ ਇਸੇ ਕਰਕੇ ਮੈਂ ਬਾਲਾਂ ਨੂੰ ਲਵਾਇਆ ਨੀ ਜੈਲ ਜੋਲਾ ਉਹ ਜਾਣਾ ਸੀਗਾ ਨਹਾਉਣ ਹੁਣ ਫਿਰ ਇਹ ਕਹਿੰਦਾ ਨਾ ਲਵਾ ਕਹਿੰਦਾ ਉੱਥੇ ਜਾ ਕੇ ਉੱਥੇ ਜਾ ਕੇ ਤਾਂ ਸਭ ਕੁਝ ਲੱਥੇ ਜਾਣ ਆ ਜਾ ਟਾਰਜ ਹੋਰ ਕੀ ਉੱਤੇ ਨਰਵਾਣਾ ਜਾ ਆਏ ਸੀ ਇੱਕ ਦਿਨ ਟਾਰਜਨ ਚੱਲੇ ਆ ਫਿਰ ਜਲੰਧਰ ਵਾਲ ਜਾਵਾਂਗੇ ਕਿਸੇ ਦਿਨ ਆ ਜਾ ਚੱਲੀ ਆ ਜਾ ਉੱਥੇ ਗੱਡੀ ਕਰ ਲੈਂਦੇ ਕਿਤੇ ਮੈਂ ਬੈਠਦਾ ਇਹਨਾਂ ਚਲੋ ਮੈਂ ਤੇ ਨਾ ਬੈਠਦਾ ਲੋ ਵੀ ਲੱਕੀ ਬੈਠ ਗਿਆ ਮੁੰਡੇ ਨਾਲ ਸਕੂਟਰੀ ਤੇ ਕਹਿੰਦਾ ਕਿਤੇ ਰਾਹ ਚ ਮੁੱਕਰੇ ਨਾ ਜਾਵੇ ਤੇ ਆਪਾਂ ਜਦ ਤੱਕ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਵਾਲਾ ਵਿਊ ਤੇ ਤੁਸੀਂ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ ਤੇ ਲਓ ਜੀ ਟਿਕਟਾਂ ਹੋ ਗਈਆਂ ਟਿਕਟ ਹੈਗੀ ਜੀ 550 ਪਰ ਪਰਸਨ ਅਤੇ ਬਾਕੀ ਆਹ ਦੇਖ ਲਓ ਜੀ ਐਨ ਪੂਰਾ ਫੁੱਲ ਇੰਜੋਏ ਕਰ ਰਹੇ ਹਾਂ ਸਾਰੇ ਅਤੇ ਕਿਹੜੀ ਕਿਹੜੀ ਰਾਈਡ ਅਸੀਂ ਕਰਨੀ ਆ ਮੈਡਮ ਇੱਕ ਇਹਨੂੰ ਪੀਲੀ ਡਰੈਸ ਦਿਓ ਪੀਲੀ ਡਰੈਸ ਦਿਓ ਇਹਨੂੰ ਇੱਕ ਪੂਰੀ ਪੀਲੀ ਹਾਂ ਕੀ ਬਾਤ ਹੈ ਬਾਬੇ ਕੁੜੀਆਂ ਵਾਲੀ ਹੈ ਪੀਲੀ ਡਰੈਸ ਪਾਉਣੀ ਹੈ ਓ ਨੋ ਆ ਸਾਰੇ ਹੋਈ ਕੀ ਹੈ ਲੈਣਾ ਚੱਲਦੀ ਆ ਆਪੇ ਦੇਵ ਚੱਲ ਪਈ ਆ ਆ ਜਾਓ ਬਣਾ ਰਿਹਾ ਉਹਦਾ ਮੇਰੇ ਕਿੱਥੇ ਮਾਰਦੀ ਹਰ ਇੱਕ ਚੱਕ ਕੇ ਲੈ ਕੇ ਆ ਜਾਓ ਦੇਖ ਲੈ ਭਈ ਪੀਲੀ ਬਾਟ ਹੈ ਕਿ ਆਜਾ ਕਿੰਨੀਆਂ ਪੌੜੀਆਂ ਉਹ ਮਗਰਲਾ ਤੇਰੇ ਨਾਲ ਦਾ ਕਿੱਥੇ ਗਿਆ ਆਹ ਉਹ ਦਿਲ ਦਾ ਮਰੀਜ਼ ਆ ਉਹ ਆਇਆ ਭਾਈ ਕੈਨੇਡਾ ਆਇਆ ਕੈਨੇਡਾ ਦੇਖੀ ਆਹ ਕੈਨੇਡਾ ਉਹ ਦੇ ਉਹ ਦੇ ਪਹਾੜ ਦੇਖਦੇ ਕੈਨੇਡਾ ਦੇ ਭਾਈ ਚਲੋ ਕੀ ਹੋਇਆ ਕਾਹ ਚੜ ਗਿਆ ਆਮਾ ਕੈਨੇਡਾ ਜਾ ਕੇ ਕਿੱਦਾਂ ਦਿਹਾੜੀਆਂ ਲਾਉਣੀਆਂ ਚੱਲ ਫੇ ਕੀ ਤਾਂ ਦੇਖਦਾ ਹੋਣਾ ਹੈ ਹਟ ਜਾ ਕਰਦੇ ਮੇਰੇ ਕਹਿੰਦੇ ਭਰਾ ਉਹ ਹੋ ਜਿਹੜਾ ਧੱਕਾ ਦੇਣ ਲੱਗਾ ਉਹ ਲਾਤੀ ਰਿਕਾਰਡਿੰਗ ਦਾ ਯੈਸ ਬੌਸ
ਆ ਤੇ ਆ ਫੜਨਾ ਦੋਨਾਂ ਹੱਥਾਂ ਦੇ ਲੱਗਾ ਆ ਬਸ ਇਹ ਸਟੇਰਿੰਗ ਗਿਆ ਹੈ ਬਾਏ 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 ਜੀ ਵੀ ਨਾ ਸੱਪਾ ਆ ਆ ਆ ਆ ਆ ਆ ਆ हां तू चल अगे नू जाना भी पैना मर गया तू कद भज गया बाय बाय मैं मिलता फेर बोरे डर गया की होया सी मतलब वीडियो बन दी हसदे हसदे दस की होया दस की होया की होया भाई ना को हक च पड़ी पड़ी आ ते आई दा बनवानी है आई दा बनवा ठीक तो जंदा मेची ओ ऊपर चढ़ जा जे किसी ने पूछा ना मैं बंदर केड़े पिंड दा सी नाले पिंड दा ना दस देना ओ बहुत डूंगा पानी है पागल है तू कट टैग तले देना डॉट ट्राई एट दिस होम ठीक है ना मेची लगा ठिकाना लगा ठिकाना लगा ठिकाना लगी बाजी पैण और शादी आ मोरे लगन गए आंखू चलो शादी आंखू ना करा नहीं आजा को साहब आ मोरे लगन गए आहो को साहब आ जा को साहब वो कहने लहर आ गई खरिया ਰਾਈਡ ਹੈ ਇਹਦਾ ਸਭ ਤੋਂ ਲੰਬੀ ਰਾਈਡ ਹੈ ਇਹਨਾਂ ਦੀ ਜੀ ਇਹ
ਵਾਹ ਆ ਜੀ ਵੇਵ ਲਹਿਰਾਂ ਜਿੱਦਾਂ ਸਮੁੰਦਰ ਦੀ ਫੀਲਿੰਗ ਆਉਂਦੀ ਪੂਰੀ ਇੱਥੇ ਜਿੰਨੀਆਂ ਫੈਮਲੀਆਂ ਆਉਂਦੀਆਂ ਨਾ ਉਹ ਸਾਰੀਆਂ ਇਸ ਚੀਜ਼ ਦਾ ਫੁੱਲ ਇੰਜੋਏ ਕਰਦੇ ਆ ਜੀ ਮਤਲਬ ਪੈਸਾ ਵਸੂਲ ਜਿੱਦਾਂ ਕਹਿ ਲਓ ਵੀ ਇਹ ਚੀਜ਼ ਆ ਫੈਮਲੀ ਆਰਾਮ ਨਾਲ ਬੈਠ ਜਾਂਦੀ ਜਿੱਦਾਂ ਸਮੁੰਦਰ ਦੇ ਕੰਢੇ ਫੀਲਿੰਗ ਪੂਰੀ ਸਮੁੰਦਰ ਦੇ ਕੰਢੇ ਵਾਲੀ ਆਉਂਦੀ ਆਪਣਾ ਨਜ਼ਾਰੇ ਨਾਲ ਬੈਠੋ ਪਾਣੀ ਤੁਹਾਨੂੰ ਆ ਕੇ ਟੱਚ ਕਰੂਗਾ ਅਤੇ ਆਵਾਜ਼ ਵੀ ਲਹਿਰਾਂ ਵਰਗੀ ਆਉਂਦੀ ਹੈ ਜਿੱਦਾਂ ਸਮੁੰਦਰ ਦੀਆਂ ਲਹਿਰਾਂ ਚੱਲਦੀਆਂ ਹੁੰਦੀਆਂ ਆ ਅਤੇ ਤੁਸੀਂ ਦੇਖ ਸਕਦੇ ਆ ਫੈਮਲੀ ਬੈਠੀਆਂ ਜਾਂਦੇ ਜਾਂਦੇ ਅਸੀਂ ਸੋਚਿਆ ਵੀ ਇਹਦੇ ਵਿੱਚ ਕਿੱਥੇ ਦੇ ਲੈਣੀਏ ਅਤੇ ਆਹ ਤੁਸੀਂ ਦੇਖ ਲਓ ਵੀ ਇਹ ਵੀ ਐਨ ਪੂਰਾ ਇੰਜੋਇਮੈਂਟ ਵਾਲੀ ਚੀਜ਼ ਆ ਪਰ ਚੱਕਰ ਆ ਜਾਂਦੇ ਇੱਕ ਵਾਰ ਵਿੱਚ ਬੈਠ ਕੇ ਇੰਨਾ ਗਿਣ ਕੇ ਬੰਦੇ ਨੂੰ ਇੱਦਾਂ ਡਰ ਲੱਗਦਾ ਨਾ ਜਿੱਦਾਂ ਬੰਦਾ ਡਿੱਗਣਾ ਹੀ ਲੱਗਾ ਹੁੰਦਾ ਹੈ ਆਹ ਬਣਾਈ ਆ ਜੀ ਰੇਲ ਗੱਡੀ ਇਹ ਚੱਲੀ ਆ ਜੀਜੋ ਮਾਲ ਪਰ ਜੀਜੋ ਮਾਲ ਪਰ ਅਤੇ ਦੋਸਤੋ ਜਿਸ ਤਰ੍ਹਾਂ ਅਸੀਂ ਆਏ ਸੀਗੇ ਇੱਥੇ ਤਾਰਜਨ ਚੱਬੇਵਾਲ ਅਤੇ ਨਹਾ ਕੇ ਹਟੇ ਸੀਗੇ ਅਤੇ ਸਾਨੂੰ ਅੰਕਲ ਜੀ ਮਿਲੇ ਆ ਅਤੇ ਸਾਨੂੰ ਪਤਾ ਲੱਗਿਆ ਵੀ ਅੰਕਲ ਜੀ ਜਿੱਦਾਂ ਓਨਰ ਆ ਮਾਲਕ ਆ ਮਾਲਕ ਹੀ ਵਿੱਚ ਇੱਦਾਂ ਘੁੰਮਦੇ ਪਏ ਆ ਅਤੇ ਬਹੁਤੀਆਂ ਪਾਰਕਾਂ ਵਿੱਚ ਅਸੀਂ ਜਿੱਦਾਂ ਦੇਖਿਆ ਵੀ ਮਾਲਕ ਇੱਦਾਂ ਵਿੱਚ ਘੁੰਮਦੇ ਫਿਰਦੇ ਨਹੀਂ ਹੁੰਦੇ ਅਤੇ ਆਓ ਫਿਰ ਤੁਹਾਨੂੰ ਅੰਕਲ ਜੀ ਨਾਲ ਤੁਹਾਨੂੰ ਮਿਲਾਉਂਦੇ ਹਾਂ ਅੰਕਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅਤੇ ਸਾਨੂੰ ਦੱਸਿਓ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਰਾਈਡਾਂ ਇਸ ਟਾਈਮ ਮੌਜੂਦ ਆ ਸਾਡੇ ਕੋਲ ਬ੍ਰੇਕ ਡਾਂਸ ਵਗੈਰਾ ਟ੍ਰੇਨ ਅਤੇ ਕੈਟਰਪਿਲਰ ਅਤੇ ਰਾਈਡ ਰਾਈਡ ਔਰ ਸਲਾਈਡ ਵਾਟਰ ਪਾਰਕ ਦੀਆਂ ਅਤੇ ਵਿੱਚ ਵੇਵ ਪੂਲ ਵਗੈਰਾ ਸਪੀਡ ਸਲਾਈਡ ਵਾਟਰਫਾਲ ਰੇਨ ਡਾਂਸ ਟਿਊਬ ਸਲਾਈਡ ਔਰਕਿਡ ਛੋਟੇ ਬੱਚਿਆਂ ਦੀਆਂ ਅਲੱਗ ਅਲੱਗ ਤਰ੍ਹਾਂ ਦੀਆਂ ਸਲਾਈਡਾਂ ਸਾਰੀਆਂ ਸਾਡੇ ਕੋਲ ਅਤੇ ਬਾਕੀ ਪਾਰਕਾਂ ਨਾਲੋਂ ਇੱਥੇ ਡਿਫਰੈਂਟ ਕੀ ਆ ਕੀ ਚੀਜ਼ ਡਿਫਰੈਂਟ ਹੈ ਵੀ ਜਿਸ ਤਰ੍ਹਾਂ ਵੀ ਕਿਹੜੀ ਸਹੂਲੀਅਤ ਆ ਇੱਥੇ ਫੈਮਲੀਜ਼ ਵਾਸਤੇ ਅਸੀਂ ਦੇਖੋ ਜਿਹੜਾ ਸਾਰੇ ਪਾਰਕ ਨੂੰ ਡੀਲ ਆਪ ਕਰਦੇ ਹਾਂ ਹੋਰ ਮੈਂ ਆਪ ਵਿੱਚ ਪਬਲਿਕ ਦੇ ਵਿੱਚ ਘੁੰਮ ਕੇ ਜੋ ਵੀ ਮੈਨੂੰ ਜ਼ਰੂਰਤ ਪਬਲਿਕ ਦੀ ਲੱਗਦੀ ਆ ਇੰਜੋਏ ਕਰਨ ਦੇ ਵਿੱਚ ਅਤੇ ਔਰ ਆਪਣੇ ਖਰਚੇ ਘਟਾ ਕੇ ਵੀ ਪਬਲਿਕ ਨੂੰ ਵੀ ਪਬਲਿਕ ਦੇ ਬੋਝ ਨਹੀਂ ਵਾਧੂ ਪਾਉਂਦੇ ਅਤੇ ਅਸੀਂ ਟਿਕਟ ਵੀ ਘੱਟ ਰੱਖੀ ਆ ਕਿ ਹਰ ਬੰਦੇ ਦੀ ਪਹੁੰਚ ਦੇ ਵਿੱਚ ਰਹੇ ਜੇ ਅਸੀਂ ਆਪਣੇ ਖਰਚੇ ਵਧਾਵਾਂਗੇ ਤਾਂ ਪਬਲਿਕ 'ਤੇ ਹੀ ਬੋਝ ਵੱਧ ਪਵੇਗਾ ਉਹਨੂੰ ਅਸੀਂ ਕੰਟਰੋਲ 'ਚ ਆਪ ਖੁਦ ਆਪ ਦੇਖ ਕੇ ਆਪ ਕਰ ਰਹੇ ਹਾਂ ਕੰਮ ਕਰ ਠੀਕ ਹੈ ਜੀ ਅਤੇ ਚਲੋ ਅੰਕਲ ਜੀ ਬਹੁਤ ਵਧੀਆ ਮਿਲਿਆ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਜੀ ਅਤੇ ਧੰਨਵਾਦ ਜੀ ਥੈਂਕ ਯੂ